जिला तरन तारण अधीन आउंदे पिंड वेईपुई विखे एक किसान की 3.5 एकड़ मूंगी की फसल में राउंड अप दवाई की स्प्रे साड़ देन का मामला सामने आया है। इस संबंधी जानकारी दिंदिया पीड़ित किसान हरप्रीत सिंह अते होर लोगों ने दसिया कि मूंगी की फसल में स्प्रे जसबीर सिंह वालों मारी गई है, जो रिश्ते विच हरप्रीत सिंह दे चाचे दे पुत भरा लगते हैं और मौजूदा समय अंदर वह मोगा विखे रहिंदे हन। हरप्रीत सिंह ने कहा कि उन्हां दा जसबीर सिंह नाल जमीन का झगड़ा अदालत विच चल रहा है और हुण रंजिश तहत उस वालों कुछ होर लोगों नाल मिलके उसकी मूंगी की फसल में जहरीली स्प्रे करके साड़ दिता गया है और उसका लखा रुपए का नुकसान कर दिता गया है, जिस संबंधी उन्हां वालों चौंकी फतेहाबाद विखे लिखती दरखास्त भी दे दिती गई है। इस संबंधी जदों विरोधी धिर के व्यक्ति जसबीर सिंह नाल गलबात की गई तो उन्हां अपने ते लगे दोषां नूं सिरे तो नकारदिया कहा कि हरप्रीत सिंह वालों उन्हां उपर पहला भी कई बार अजिहे झूठे दोष लगाए गए हैं। इस संबंधी चौंकी इंचार्ज फतेहाबाद जसप्रीत सिंह ने कहा कि उन्हां पास इस मामले संबंधी दरखास्त आई है, उन्हां वल्लों दोहां धिरां नूं चौंकी बुलाया गया है, दोहां धिरां दा पक्ष जानन तों बाद बनदी कानूनी कार्रवाई कर दित्ती जावेगी। उन्हां इह वी दस्सिया कि इन्हां जमीनां दा झगड़ा काफ़ी समय तो चलता आ रहा है अते इह मामला उन्हां दा कोर्ट विच वी चलता पिया है। सोनू फतेहाबाद की विशेष रिपोर्ट। हरप्रीत सिंह की चक्कर है जिहड़े तुहाडी आ फसल मूंगी दी इहनूं स्प्रे मारदी गए ने, ये स्प्रे किसी ने नहीं मारी, ये मारी आ अपने साढ़े शरीके चो ही सुखमंदर सिंह तो जसबीर सिंह वरिंदर सिंह दो उन्होंने मुंडे नाल उन्होंने के झगड़ा चलता है जमीन का। झगड़ा कोई एडा नहीं गा, नजायज़ कब्जा करते ही पहली तो पहला तो जमीन का मैं केस पाया है तो हूँ तो जमीन का हवाला भी पे के माल रिकॉर्ड में दर्ज हो चुका वा, जमीन हक च हुई है, केस अजे भी चल रहा वा। केस एक किले का है, नुकसान साडा उन्होंने किया। कितनी फसल है, कितनी मूंगी है तुहाडी जिन्ने स्प्रे मारी? लगभग 3.5 एकड़ के करीब उन्हें खराब की है। कितना का नुकसान होया हुण मानदे ते? नुकसान 1.25 लाख रुपए दा नुकसान हैगा। दरखास्त दित्ती है? हाँ जी दरखास्त दित्ती है। की मांग करदे जी? मांग करदे वी उन्हां दी बनदी कानूनी कार्रवाई की जाए। हाँ जी, की नाम है जी? गुरदेव सिंह। पिंड वही कोई चाचे झगड़ा चलता हक च होगी हूं झगड़ा तो कोई नी। झगड़ा एक हिसाब की मूंगी तो सारी सड़ गई है, बजा दे विचों कख भी नहीं गा, तिना किलिया तो उत्ते ही आ। परचा हो बनता के दवाया जाए जेड़ा नुकसान होया। मेरा नाम सुलखण सिंह तोड़ो, शहीद भगत सिंह नौजवान सभा के सूबा मीत प्रधान जी। ਕੀ ਮਾਮਲਾ ਜਿਹੜਾ ਇੱਥੇ ਮੂੰਗੀ ਨੇ ਸਪਰੇਅ ਕਰਤੀ ਕਿਸੇ ਨੇ ਜ਼ਹਿਰੀਲੀ ਦਵਾਈ ਦੀ, ਮੂੰਗੀ ਸੜ ਗਈ ਆ, ਕੀ ਮਾਮਲਾ ਇਹਨਾਂ ਦਾ ਜੀ? ਥੋੜ੍ਹੀ ਜ਼ਮੀਨ ਦਾ ਕੋਈ ਚੱਲਦਾ ਹੈ ਕੇਸ, ਉਹਦਾ ਇਹਨਾਂ ਨੇ ਕੋਰਟ 'ਚ ਚੱਲਦਾ ਸੀ, ਉਹ ਕੋਰਟ 'ਚੋਂ ਸ਼ਾਇਦ ਇਹਨਾਂ ਦੇ ਹੱਕ 'ਚ ਹੋਈ ਆ, ਪਰ ਆ ਜਿਹੜੀ ਮੂੰਗੀ ਨੂੰ ਸਪਰੇਅ ਕੀਤੀ ਗਈ ਹੈ ਜ਼ਮੀਨ ਇਹਦੀ ਆਪਣੀ ਆ, 3.5 ਕਿੱਲੇ ਜ਼ਮੀਨ ਆ ਜਿਹੜੀ ਚੰਜੇ 'ਚ ਨੇ ਮੂੰਗੀ ਬੀਜੀ, ਉਹਨੂੰ ਰਾਤ ਨੂੰ ਸਪਰੇਅ ਕੀਤੀ ਆ। ਪਹਿਲਾਂ ਇਹ ਜਿਹੜੀ ਜ਼ਮੀਨ ਆ ਇਹਦੇ ਹੱਕ 'ਚ ਹੋਈ ਆ, ਉਹ ਤੋਂ ਪਹਿਲਾਂ ਇੱਥੇ ਜਾ ਕੇ ਦਰਖਾਸਤ ਦਿੱਤੀ ਸੀ। ਪਹਿਲਾਂ ਵੀ ਇਹਦੀ ਜਿਹੜੀ ਨੇ ਪਰਾਲੀ ਝੋਨੇ ਵਾਸਤੇ ਕੱਢੀ, ਉਹ ਝੋਨੇ ਦੀ ਪਰਾਲੀ ਨੂੰ ਅੱਗ ਲਾਤੀ, ਇੱਥੇ ਗੋਲੀਆਂ ਵੀ ਚਲਾਈਆਂ ਗਈਆਂ। ਜਦੋਂ ਇਹਨੇ ਕਣਕ ਬੀਜੀ ਸੀ, ਪਹਿਲਾਂ ਕਣਕ ਅਜੇ ਬੀਜ ਕੇ ਰਿਹਾ, ਉਦੋਂ ਪਾਣੀ ਕਣਕ 'ਚ ਲਾਤਾ ਵੀ ਕਣਕ ਦੀ ਉੱਗੇ ਨਾ ਨੁਕਸਾਨ ਹੋਵੇ। ਉਹ ਸਾਰੀਆਂ ਦਰਖਾਸਤਾਂ ਜਿਹੜੀਆਂ ਗੋਇੰਦਵਾਲ ਸਾਹਿਬ ਦਿੱਤੀਆਂ ਸੀ ਪੁਲਿਸ ਨੂੰ, ਇਹ ਸਾਰੇ ਕੇਸ ਦੀ ਨੌਲੇਜ ਆ। ਆਹ ਵੀ ਦਰਖਾਸਤ ਜਿਹੜੀ ਆ ਇਹ ਅਸੀਂ ਇੱਥੇ ਜਿਹੜੇ ਚੌਂਕੀ ਇੰਚਾਰਜ ਆ ਉਹਨਾਂ ਨੂੰ ਦਿੱਤੀ ਆ। ਉਹ ਕਹਿੰਦੇ ਵੀ ਜਿਹੜੀ ਦਰਖਾਸਤ ਇਹ ਦੂਜੀ ਰਿਪੋਰਟ ਆ ਜਾਂਦੀ ਹੈ ਇਹਦੀ ਖੇਤੀਬਾੜੀ ਮਹਿਕਮੇ ਵੱਲੋਂ, ਅਤੇ ਜੋ ਬਣਦੀ ਕਾਰਵਾਈ ਆ ਅਸੀਂ ਕਰ ਦਿੰਦੇ ਹਾਂ। ਤਾਂ ਅਸੀਂ ਸਾਨੂੰ ਸਾਫ ਮੰਗਦੇ ਹਾਂ ਸਰਕਾਰ ਕੋਲ, ਸਾਡੇ ਹਲਕੇ ਦੇ MLA ਆ, ਬਿਲਕੁਲ 2 ਕਿਲੋਮੀਟਰ ਉਹਨਾਂ ਦਾ ਘਰ ਆ ਇੱਥੋਂ, ਅਤੇ ਜੇ ਇਸ ਏਰੀਏ ਦੇ ਵਿੱਚ ਹੀ ਧੱਕਾ ਹੋ ਜਾਣਾ ਤਾਂ ਸਾਡਾ ਜਿਹੜਾ ਖਡੂਰ ਸਾਹਿਬ ਹਲਕਾ ਹੈ ਬਹੁਤ ਵੱਡਾ ਲੰਮਾ ਚੌੜਾ ਹਲਕਾ ਵਾ, ਫਿਰ ਜਿਹੜੇ ਦੂਰ ਵਾਲੇ ਪਿੰਡ ਆ ਉਹਨਾਂ ਨੂੰ ਇਨਸਾਫ ਦੀ ਅਸੀਂ ਆਸ ਨਹੀਂ ਰੱਖਦੇ ਵੀ ਜੇ MLA ਦੇ ਗੁਆਂਢੀ ਪਿੰਡਾਂ ਦੇ ਵਿੱਚ ਹੀ ਇਸੇ ਤਰੀਕੇ ਦੇ ਨਾਲ ਜਿਹੜਾ ਵਾ ਉਹ ਧੱਕਾ ਚੱਲੀ ਜਾਣਾ। ਕਾਫੀ ਲੰਮੇ ਸਮੇਂ ਤੋਂ ਉਹ ਇਸ ਪਰਿਵਾਰ ਦੇ ਨਾਲ ਧੱਕਾ ਹੋ ਰਿਹਾ, ਤਾਂ ਅਸੀਂ ਜਮਹੂਰੀ ਕਿਸਾਨ ਸਭਾ ਵੱਲੋਂ ਅਤੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਅੱਜ ਅਸੀਂ ਇਸ ਪਰਿਵਾਰ ਦੇ ਨਾਲ ਖੜੇ ਹਾਂ। ਜੇ ਪ੍ਰਸ਼ਾਸਨ ਨੇ ਕੋਈ ਢਿੱਲ ਮੱਠ ਕੀਤੀ ਅਤੇ ਜਿਹੜਾ ਵੀ ਜਥੇਬੰਦੀਆਂ ਨੂੰ ਰਲ ਕੇ ਕੋਈ ਸੰਘਰਸ਼ ਲਿਖਣਾ ਪਿਆ ਉਹਦਾ ਜ਼ਿੰਮੇਵਾਰ ਜਿਹੜਾ ਉਸ ਪ੍ਰਸ਼ਾਸਨ ਹੋਊਗਾ। ਹਾਂਜੀ, ਕੀ ਨਾਮ ਭਾਅ ਜੀ? ਮੇਰਾ ਨਾਮ ਮਨਜੀਤ ਸਿੰਘ ਬੱਗੂ, ਪਿੰਡ ਕੋਟ ਮੰਗਤਾ, ਜਮਹੂਰੀ ਕਿਸਾਨ ਸਭਾ ਦਾ ਜ਼ਿਲ੍ਹਾ ਪ੍ਰਧਾਨ।
ਦੇਖਿਆ ਤੁਸੀਂ ਇੱਥੇ ਆਪਣੇ ਵਈ ਪੂਈ ਜਿਹੜੇ ਕਿਸਾਨ ਦੀ ਜ਼ਮੀਨ 'ਚ ਉਹ ਮੂੰਗੀ ਨੂੰ ਸਪਰੇਅ ਕਰਤੀ ਕਿਸੇ ਨੇ, ਕੀ ਮਾਮਲਾ ਹੈ ਇਹਨੂੰ ਜੀ? ਵਾਹਵਾ ਚਿਰ ਦੇ ਪਰੇ ਪਰੇਸ਼ਾਨ ਕਰਦੇ, ਪਹਿਲਾਂ ਦੀ ਜ਼ਮੀਨ 'ਤੇ ਕਬਜ਼ਾ ਕਰਦੇ ਸੀ, ਉਹ ਇਹਨੇ ਅਦਾਲਤ 'ਤੇ ਵੀ ਕੇਸ ਪਾਇਆ, ਕੁਝ ਅਸੀਂ ਵੀ ਪੁਲਿਸ ਨੂੰ ਕਹਿ ਕੂ ਕੇ ਉਹ ਜਿਹੜਾ ਡਕਵਾਇਆ, ਪਹਿਲਾਂ ਦੀ ਪਰਾਲੀ ਵੀ ਲੂਤੀ ਸੀ, ਗੋਲੀ ਵੀ ਚਲਾਈ ਸੀ, ਹਾਲੇ ਤਾਈਂ ਪੁਲਿਸ ਨੇ ਉਹ ਵੀ ਕਾਰਵਾਈ ਕੋਈ ਨਹੀਂ ਕੀਤੀ, ਇਹ ਸਾਰਾ ਕੁਝ ਜੀ ਪੁਲਿਸ ਦੀ ਢਿੱਲ ਦੇਣ ਨਾਲ ਹੀ ਹੋ ਰਿਹਾ। ਕਿੰਨੀ ਕੁ ਜਿਹੜੀ ਮੂੰਗੀ ਦੀ ਫਸਲ, ਕਿੰਨੀ ਕੁ ਸਪਰੇ ਮਾਰ ਗਏ? ਇਹ ਤਕਰੀਬਨ 3 ਕਿੱਲਿਆਂ ਦੇ ਉੱਤੇ ਹੀ ਆ। ਕਿੰਨਾ ਕਿੰਨਾ ਕਿਸਾਨ ਮੰਨਦੇ ਜੀ ਨੁਕਸਾਨ? ਜੇ ਤਾਂ ਜਿਸ ਹਿਸਾਬ ਨਾਲ ਹੁਣ ਮੂੰਗੀ ਵਿਕ ਰਹੀ ਆ, ਕੁਇੰਟਲ 7,000 ਨੂੰ ਵਿਕ ਰਹੀ ਆ, ਅਤੇ ਜੇ 4 ਕੁਇੰਟਲ ਵੀ ਨਿਕਲੇ 28,000 ਦੀ ਕਿੱਲੇ ਦੀ ਨਿਕਲ ਆਉਂਦੀ ਆ। ਕੀ ਮੰਗ ਕਰਦੇ ਆ? ਇਹਨਾਂ ਜੀ ਇੱਕ ਤਾਂ ਉਹਨਾਂ ਦੋਸ਼ੀਆਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਇਹਦੀ ਭਰਵਾਈ ਕਰਵਾਈ ਜਾਵੇ ਉਹਨਾਂ ਕੋਲ, ਜਿਹੜੇ ਉਹਨਾਂ ਨੇ ਅਗਾਂਹ ਇਹੋ ਜਿਹਾ ਕੰਮ ਮੁੜ ਕੇ ਨਾ ਕਰਨ, ਜਿਹੜਾ ਇਹਨਾਂ ਨੇ ਬਹੁਤ ਜਿਹੜਾ ਘਰਾਉਣਾ ਕੰਮ ਇਹ ਕੀਤਾ ਵਾ। ਇੱਕ ਤਾਂ ਉਹਦੀ ਫਸਲ ਬਰਬਾਦ ਹੋਈ, ਇੱਕ ਜਿਹੜੀ ਦਾਲ ਦੇ ਕੰਮ ਆਉਣੀ ਸੀ, ਲੋਕਾਂ ਦੇ ਕੰਮ ਆਉਣ ਵਾਸਤੇ ਇਹ ਜਿਹੜੀ ਮੂੰਗੀ ਇਹਦੀ ਆਉਣੀ ਸੀ, ਉਹ ਉਹਨਾਂ ਨੇ ਜਿਹੜਾ ਬਹੁਤ ਮਾੜਾ ਕੀਤਾ। ਅਤੇ ਜਿਹੜੀ ਇਹ ਪੁਲਿਸ ਆ, ਇਹ ਗੋਂਦਵਾਲ ਦੀ ਥਾਣਾ ਗੋਂਦਵਾਲ ਅਤੇ ਡਿਪਟੀ ਸਾਹਿਬ ਇਹ ਇਸ ਕੇਸ ਸਾਰੇ ਦੇ ਵੈਲਡ ਆ, ਇਹ ਕੁਝ ਨਹੀਂ ਇੱਥੇ ਕਰ ਰਹੇ। ਜੇ ਇਹ ਕੁਝ ਕਰਨ ਤਾਂ ਇਹ ਹੋ ਸਕਦਾ ਵੀ ਇਹ ਮੂੰਗੀ ਵਾਲਾ ਨੁਕਸਾਨ ਨਾ ਹੁੰਦਾ, ਜੇ ਪਹਿਲੀ ਪਰਾਲੀ ਵਾਲੀ ਅਤੇ ਗੋਲੀ ਚਲਾਈ ਵਾਲੀ ਕਾਰਵਾਈ ਉਹਨਾਂ 'ਤੇ ਹੋਈ ਜਾਂਦੀ।